मोहाली पुलिस ने वड्डी कामयाबी हासिल की आ और हुक्का बार चलाने वाले एक नौजवान को गिरफ़्तार किया और उसको काफ़ी भारी मात्रा के हुक्का उसका जरा कि कहते फ्लेवर कई तरह की चीज़ा जी बरामदगी की है और जानते हैं भी कौन युवक सगा और किवें गिरफ़्तार होया सर की बरामदगी हुई है। असी रिपब्लिक डे के संबंध में साड़ी जी है रूटीन के असी चैकिंग कर रहे हैं शक्की पुरशा शक्की व्हीकल्स की जी चैकिंग है स्पैशल नाकाबंदी करके की जा रही है। कल मिति 21 जनवरी असी नाकाबंदी स्पैशल की हुई सी तो साढ़े फेज 9 का एरिया जो साढ़े SHO फेज 8 के SHO है इंस्पैक्टर अरोड़ा साहब इन्हों पैंदा एंड DSP CT2 मिस्टर दीप कमल इन्हों का एरिया पैंदा तो उत्थे नाकाबंदी के उपर साडे ASC राकेश कुमार पुलिस पार्टी नाल हाजिर सी ते एक गड्डी नूं चैक किया जिस दे विच जिसनूं हेमचंद नां दा व्यक्ति जिहड़ा हैगा बाइक वाले इस दा लड़का हैगा ये चला रहा सी। गड्डी दी चैकिंग दे दौरान पाया गया कि उहदे विच जिहड़े 2 वड्डे होके सी एंड 2 छोटे होके सी एंड प्लस जिहड़े उहदे विच यूज़ होण वाला मटीरियल सी जो फ्लेवर एंड टबाकू दे पैकेट सी उह मिले एंड उन्होंने पुछगिछ की गई जिसने दस्या कि उसने नेड़े एक किराए दे कमरा लिया हुआ जिथे होर भी उन्हें इस तरह का जिहड़ा समान रखा है तो रिकवरी जी की गई वे को 56 के करीब जो होके हैं वो बरामद किए गए हैं प्लस अलग अलग फ्लेवरस वरते जाने वाले शीशा है रॉयल क्वीन है एंड जो टबाकू है बाकी फ्लेवरस ने वो असी रिकवर किए हैं एंड ये जी मुढ़ली पुछगिछ के हूँ तक गल सामने आई है कि जिथे भी कोई पार्टी होंगी सी जिथे किसी की बर्थडे पार्टी हैगी है जां किसी का कोई होर सैलीब्रेशन है किसी की मैरिज फंक्शन है जां पीज दे विच जिहड़े यंगस्टर्स है कोई बैचलर पार्टी करता है एंड सारे इस तरह के है पार्टीज ऑर्गेनाइज होंदियां सी वह इस फोन करके कॉन्टैक्ट करके इस बुला लेंदे सी एंड होके ले जा के उत्थे उन्होंने फ्लेवर उन्होंने कराने वास्ते जो हैगा सी उन्होंने करा इंजॉय करवाउंदा सी एंड उत्थे सप्लाई करता सी। जिवें PG रहने वाले बच्चे है जिवें छोटे छोटे कि उन्होंने भी ये रूम के स्पैशल तौर पर मतलब हायर करवा के जिवें हुक्का सेवन करवाउंदा सी जिहड़े हुण तक सामने आया कि जिहड़े भी कोई पार्टी करते सी कोई भी यंगस्टर सी पार्टी दे विच जिहड़े क्योंकि आम तौर पर जिहड़ियां पार्टियां कीतियां जांदियां उत्थे ये लैके जांदा सी एंड असी ਕਿਹੜੇ ਏਜ ਗਰੁੱਪ ਦੇ ਹੈਗੇ ਸੀ ਕਿੰਨਾ ਕਿੰਨਾ ਨੂੰ ਹੁਣ ਤੱਕ ਕਰਦਾ ਰਿਹਾ ਏਰੀਆ ਆਫ ਓਪਰੇਸ਼ਨ ਜਿਹੜਾ ਮੁੱਢਲੀ ਪੁੱਛਗਿੱਛ ਆ ਕੇ ਇਹਦਾ ਜਿਹੜਾ ਟਰਾਈ ਸਿਟੀ ਪੰਚਕੂਲਾ ਚੰਡੀਗੜ੍ਹ ਐਂਡ ਮੋਹਾਲੀ ਦਾ ਜਿਹੜਾ ਏਰੀਆ ਅਤੇ ਹੋਟਲਸ ਜਿਹੜੇ ਹੈਗੇ ਸੀ ਉਹ ਇਹਦੇ ਕਲਾਇੰਟੇਜ ਦੇ ਤੌਰ 'ਤੇ ਸੀ ਐਂਡ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਕਿ ਹੋਰ ਇਹਦੇ ਨਾਲ ਕਿਹੜੇ ਕਿਹੜੇ ਇਸ ਤਰ੍ਹਾਂ ਦੇ ਹੈਗੇ ਇਹਦੇ ਨਾਲ ਕ੍ਰਾਈਮ ਸ਼ਾਮਿਲ ਸੀ। SP ਸਾਹਿਬ ਜਿਹੜਾ ਫਲੇਵਰ ਮਿਲਿਆ ਹੈਗਾ ਵਾ ਕਿ ਉਹ ਵੀ ਇੱਕ ਜਾਂਚ ਦਾ ਵਿਸ਼ਾ ਵਾ ਕਿ ਉਸਨੂੰ ਵੀ ਭੇਜਿਆ ਜਾਊਗਾ ਲੈਬੋਰਟਰੀ ਵਿੱਚ ਕੀ ਚੀਜ਼ ਹੈਗੀ ਹੈ। ਡੈਫੀਨੇਟਲੀ ਜਿਹੜੇ ਸਾਡੇ ਕੋਲ ਮਟੀਰੀਅਲ ਬਰਾਮਦ ਹੋਇਆ ਇਹਨੂੰ ਅਸੀਂ ਆਪਣੀ ਜਿਹੜੀ ਹੈਗੀ ਸਾਡੇ ਕੈਮੀਕਲ ਐਗਜ਼ਾਮੀਨਰ ਦੇ ਭੇਜਾਂਗੇ ਇੱਥੋਂ ਇਹਦੀ ਜਾਂਚ ਕਰਾਈ ਜਾਏਗੀ ਕਿ ਇਹਦੇ ਵਿੱਚ ਜਿਹੜੀ ਕੀ ਸਾਲਟ ਹੈਗਾ ਐਂਡ ਕੀ ਇਹਦੇ ਵਿੱਚ ਕੋਈ ਸਾਈਕੋਟ੍ਰੋਪਿਕ ਸਬਸਟੈਂਸਿਸ ਤਾਂ ਨਹੀਂ ਹੈ। ਅਗਰ ਉਹ ਇਸ ਤਰ੍ਹਾਂ ਦਾ ਕੋਈ ਸਾਲਟ ਪਾਇਆ ਜਾਂਦਾ ਜਿਹੜਾ ਕਿ ਲਾਅ 'ਚ ਪ੍ਰੋਹਿਬਿਟਡ ਹੈ ਤਾਂ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਲਾਸਟ ਕੁਐਸਚਨ ਹੈ ਜੀ ਕਿੰਨੀ ਕੁ ਕੀਮਤ ਬਣਦੀ ਹੋਊਗੀ ਜੇਕਰ ਦੇਖਿਆ ਜਾਵੇ ਜਿਹੜੀ ਇਹਦੀ ਰਫਲੀ ਕਿ ਜਿਹੜੀ ਅਪਰੋਕਸੀਮੇਟਲੀ ਜਿਹੜੀ ਕੀਮਤ ਅਸੀਂ ਅਸੈਸ ਕੀਤੀ ਹੈ 7 ਤੋਂ 8 ਲੱਖ ਰੁਪਏ ਦੇ ਵਿੱਚ ਜਿਹੜੀ ਹੈਗੀ ਸਾਰੇ ਦੀ ਹੈਗੀ ਹੈ ਐਂਡ ਅੱਗੇ ਅਸੀਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜਿਹੜੇ ਤੱਥ ਸਾਹਮਣੇ ਆਏ ਅਸੀਂ ਅਪਡੇਟ ਕਰਾਂਗੇ। ਇਹਨਾਂ ਨਾਲ ਕੋਈ ਹੋਰ ਵੀ ਕੋਈ ਯੁਵਕ ਜੁੜੇ ਹੋਣ ਦੀ ਸੰਭਾਵਨਾ ਕੋਈ ਜਾਂਚ ਕੀਤੀ ਜਾ ਰਹੀ ਹੈ? ਇਹਨਾਂ ਦਾ ਹੋ ਸਕਦਾ ਹੈ ਕਿ ਕਿਉਂਕਿ ਜਿਹੜਾ ਇਸ ਤਰੀਕੇ ਦਾ ਇਹਦਾ ਮੋਡਸ ਬ੍ਰੈਂਡੀ ਆ ਉਹਦੇ ਵਿੱਚ ਕੋਈ ਹੋਰ ਵੀ ਇਹਦੇ ਨਾਲ ਜਿਹੜੇ ਸਾਥੀ ਹੋ ਸਕਦੇ ਨੇ ਪਰ ਅਸੀਂ ਉਹਨਾਂ ਨੂੰ ਡਿਟੇਲ ਦੇ ਵਿੱਚ ਇਹਦੀ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਸਾਡੀ ਉਹ ਚੱਲ ਰਹੀ। ਥੈਂਕ ਯੂ। ਤੁਸੀਂ ਦੇਖ ਸਕਦੇ ਹੋ ਸਮਾਨ ਪਿਆ ਵਾ ਇਹ ਵੱਡੇ ਵੱਡੇ ਹੁੱਕੇ ਪਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਹੁੱਕੇ ਆ ਜਿਹੜੇ ਕਿ ਸੇਵਨ ਕਰਵਾਇਆ ਜਾਂਦਾ ਸੀਗਾ ਔਰ ਇਹ ਫਲੇਵਰ ਹੈਗੇ ਨੇ ਘਾਤਕ ਫਲੇਵਰ ਨੇ ਔਰ ਇਸ ਤਰ੍ਹਾਂ ਡੱਬੀਆਂ ਦੇ ਉੱਤੇ ਸੋਸ਼ਲ ਸਮੋਕਿੰਗ ਲਿਖਿਆ ਹੋਇਆ ਵਾ ਔਰ ਕੈਂਸਰ ਦਾ ਨਿਸ਼ਾਨ ਬਣਿਆ। ਕੁੱਲ ਮਿਲਾ ਕੇ ਵਰਜਿਤ ਆ ਔਰ ਜਿਹੜੇ PG ਰਹਿਣ ਵਾਲੇ ਨੌਜਵਾਨ ਯੁਵਕ ਯੁਵਤੀਆਂ ਨੂੰ ਇਹ ਕਮਰੇ ਦੇ ਵਿੱਚ ਸੇਵਨ ਵੀ ਕਰਾਉਂਦਾ ਸੀਗਾ ਅੱਜ ਕੋਰਟ 'ਚ ਪੇਸ਼ ਕੀਤਾ ਗਿਆ। ਹੁਣ ਰਿਮਾਂਡ ਤੋਂ ਬਾਅਦ ਪਤਾ ਲਗਾਇਆ ਜਾਊਗਾ ਵੀ ਕਿੰਨੇ ਕੁ ਇਸ ਗੈਂਗ ਦੇ ਵਿੱਚ ਹੋਰ ਇਹਦੇ ਨਾਲ ਜੇ ਕੋਈ ਵਿਅਕਤੀ ਸ਼ਾਮਿਲ ਨੇ ਇੱਕ ਜਾਂਚ ਦਾ ਵਿਸ਼ਾ ਵਾ। ਪਰ ਪੁਲਿਸ ਵੱਲੋਂ ਬੜੀ ਵੱਡੀ ਬਰਾਮਦਗੀ ਕੀਤੀ ਗਈ ਆ ਕਿਉਂਕਿ ਹੁੱਕਾ ਬਾਰ ਜਿਹੜਾ ਵਾ ਉਹ ਪਣਪਦਾ ਜਾ ਰਿਹਾ ਵਾ ਔਰ ਪੁਲਿਸ ਵੱਲੋਂ ਵੀ ਜਿਹੜੀ ਆ SSP ਮੋਹਾਲੀ ਸਤਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ ਦੇ ਅਧੀਨ ਇਹਨਾਂ ਦੇ ਉੱਤੇ ਪੂਰਾ ਸ਼ਿਕੰਜਾ ਜਿਹੜਾ ਵਾ ਉਹ ਕੱਸਿਆ ਹੋਇਆ ਵਾ। ਮੋਹਾਲੀ ਤੋਂ ਦਾ ਫੈਕਟ ਨਿਊਜ਼ ਲਈ ਸਤਿੰਦਰ ਸੱਤੀ ਦੇ ਨਾਲ ਮੈਂ ਜਤਿੰਦਰ ਸਭਰਵਾਲ ਮੋਹਾਲੀ। ਹੱਕ ਤੇ ਸੱਚ ਦੀ ਖਬਰ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਪੰਜਾਬ ਦਾ ਨੰਬਰ 1 ਡਿਜੀਟਲ ਨਿਊਜ਼ ਚੈਨਲ ਦ ਫੈਕਟ ਨਿਊਜ਼।